खबर वलटोआ तो जिथे कि गुंडागर्दी का नंगा नाच देखने को मिले। नकाबपोश हमलावरों ने दिन दिहाड़े एक हस्पताल के उत्ते हमला करके डॉक्टर नूं गंभीर रूप दे नाल जख्मी कर दिता। दरअसल विधान सभा हल्का खेमकरण अधीन पैंदे कस्बा वलटोआ विच स्थित गुरु रामदास मैडिकल हस्पताल विच कथित तौर ते नकाबपोश हमलावरां वल्लों हस्पताल दे विच दाखिल हो के डॉक्टर की कुटमार करन दा मामला सामने आया। प्राप्त जानकारी अनुसार हमले का शिकार होया डॉक्टर गुरजीत सिंह सिविल हस्पताल पट्टी विखे जरिया इलाज ने। इस संबंधी जानकारी दिंदियां पीड़ित डॉक्टर गुरमीत सिंह के भरा दलजीत सिंह ने दस्सिया कि ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਹੈ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ 'ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ 'ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਹੈ ਦਲਜੀਤ ਸਿੰਘ। ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜ੍ਹਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਅਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਅਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਅਤੇ ਹੌਸਪੀਟਲ ਖੁੱਲ੍ਹਿਆ ਹੈ ਅਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਅਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਅਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਜੀ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਵਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ?
ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅੰਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਉਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ
ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਜੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਹੀ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੀ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਜਿੱਦਾਂ ਵਾਰਦਾਤ ਹੋਈ ਹੈ ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਜੀ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅੰਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ? ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ।
ਤੇ ਇਹ ਜਿਹੜੇ ਡਾਕਟਰ ਸਾਹਿਬ ਆ ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਜੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ
ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ? ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ
ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਬਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ?
ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ ਹੈ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ, ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ 'ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ 'ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਦਲਜੀਤ ਸਿੰਘ। ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ, ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ
ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ, ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ, ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ, ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ, ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ, ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅੰਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ? ਇਹ ਜੀ, ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ।
ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ, ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਇਹਦਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਹੈ ਜੀ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ
ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਆ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ, ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਆ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਆ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ, ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਉਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਤੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ CCTV ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ
ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਜੀ 12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ, ਇੱਕ ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਸਰ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ,
ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ ਹੋ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਜੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ
ਕਿ ਕਿਆ ਤਾਂ ਹੋਇਆ ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ। ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ, ਕੁਝ ਵੀ ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ
ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ 'ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ 'ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ, ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜ੍ਹਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ। ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ, ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੋਲ੍ਹਿਆ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ, ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ, ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ DC ਸਾਹਿਬ ਨੂੰ, SSP ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ, ਇੱਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ?
ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ CCTV ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਜੀ? ਦਲਜੀਤ ਸਿੰਘ। ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ ਇੱਕ
ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਆ ਇਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੋਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ, ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ, ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਕਿ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅੰਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨੁਸਾਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅੰਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼
ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਨੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਬਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬਹਿੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਜੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੁੱਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਜੀ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ।
ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਆ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਆ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਹੈ ਆਪਣਾ? ਦਲਜੀਤ ਸਿੰਘ। ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ
12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਹੀ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ, ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ।
ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਹੈ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ, ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਇਹਦਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਇਹ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ
ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਔਰ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਆ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ ਹੈ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਅੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਉਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ
ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਜੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12:30 ਵਜੇ ਦੀ ਗੱਲ ਹੈ। ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ। ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੋਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਇਹ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ, ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ। ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ, ਇੱਕ ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਸਰ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ,
ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ ਹੋ? ਕਾਨੂੰਨ ਅਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਹੈ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ 'ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ 'ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਜੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੁੱਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ,
ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ। ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਤੇ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਔਰ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ
ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹਦੇ ਵਿੱਚ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਜਿੱਦਾਂ ਵਾਰਦਾਤ ਹੋਈ ਹੈ ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਜੀ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ, ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ DC ਸਾਹਿਬ ਨੂੰ, SSP ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਜੀ ਆਪਣਾ? ਰਣਜੀਤ ਸਿੰਘ ਚੀਮਾ, ਕਿਸਾਨ ਮਜ਼ਦੂਰ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ?
ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ CCTV ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ
ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਤਾਂ ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ, ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਜੀ, ਕਿਹਾ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ, ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ? ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼
ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਬਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਬਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਇਹਦਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਜੀ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਵਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ।
ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਨੂੰ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੇ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਦਲਜੀਤ ਸਿੰਘ। ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਜੀ
12 12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ, ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੁੱਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਸ ਦਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ।
ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ, ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਹੈ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੀ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ
ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅੰਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ, ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ, ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਅੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ
ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ, ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12:30 ਵਜੇ ਦੀ ਗੱਲ ਹੈ। ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ। ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਜਿੱਦਾਂ ਵਾਰਦਾਤ ਹੋਈ ਹੈ ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਇਹ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ? ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਰ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ,
ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ ਹੋ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ,
ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ, ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਤੇ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਔਰ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਸ ਦਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ
ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ 'ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ 'ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੁੱਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ। ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਜੀ ਆਪਣਾ? ਰਣਜੀਤ ਸਿੰਘ ਚੀਮਾ, ਇੱਕ ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ?
ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ CCTV ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਜੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ? ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ
ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੀ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ ਤਾਂ ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼
ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਬਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਬਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਇਹਦਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹਦੇ 'ਚ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜ੍ਹਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਜੀ, ਕਿਹਾ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ।
ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਸਰ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਉਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ 'ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ 'ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਹੈ ਆਪਣਾ? ਦਲਜੀਤ ਸਿੰਘ। ਕਿਹੜਾ ਪਿੰਡ ਹੈ? ਪਿੰਡ ਵਿੱਚ ਹੀ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਵਿੱਚ ਹੀ
12 12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇਦਾਂ ਕੁਝ ਹੋਣਾ। ਉਹ ਆਏ ਇੱਕਦਮ ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਜਿੱਦਾਂ ਵਾਰਦਾਤ ਹੋਈ ਹੈ ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ, ਇੱਕ ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਰ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ।
ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਹੈ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੁੱਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਤੇ ਜਿਹੜਾ ਕੱਲ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ
ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਔਰ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ, ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ, ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ।
ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ, ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹਦੇ ਵਿੱਚ ਹੀ 12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ, ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ, ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਜਿੱਦਾਂ ਵਾਰਦਾਤ ਹੋਈ ਹੈ ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਜੀ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ? ਇਹ ਜੀ, ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਜੀ ਆਪਣਾ? ਰਣਜੀਤ ਸਿੰਘ ਚੀਮਾ, ਕਿਸਾਨ ਮਜ਼ਦੂਰ ਸਮਿਤੀ। ਅੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਸ ਦਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ,
ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ ਹੋ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੀ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ,
ਜੀ ਕਿਆ ਤਾਂ ਹੋਇਆ ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ। ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਆ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਆ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਆ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ
ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ 'ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ 'ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਇਹਦਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ, ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ। ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ। ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਇਹ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ DC ਸਾਹਿਬ ਨੂੰ, SSP ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ, ਇੱਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ?
ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੇ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ CCTV ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜ੍ਹਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ
ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ ਤਾਂ ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੁੱਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ
ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਨੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ, ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਬਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹਦੇ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੁੱਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ। ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ।
ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਹੈ ਆਪਣਾ? ਦਲਜੀਤ ਸਿੰਘ। ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ
16 ਕੁ ਜਾਣੇ ਅਣਪਛਾਤੇ ਸੀ, ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12 12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ, ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ, ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ, ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ, ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ, ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ? ਇਹ ਜੀ, ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ
ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਇਹਦਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹਦੇ 'ਚ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਜੀ, ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ?
ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਆ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ, ਕੁਝ ਵੀ ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ, ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਆ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਆ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ, ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਉਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ
ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬਹਿੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਜੀ ਆਪਣਾ? ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ। ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ। ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੋਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ, ਇੱਕ ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਸਰ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ।
ਤੇ ਇਹ ਜਿਹੜੇ ਡਾਕਟਰ ਸਾਹਿਬ ਆ ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੇ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ
ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ, ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਔਰ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ
ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਬਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਜੀ 12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਜੀ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ?
ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਆ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਆ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ, ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਦਲਜੀਤ ਸਿੰਘ। ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ, ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਵਿੱਚ ਹੀ 12-12:30 ਵਜੇ ਦੀ ਗੱਲ ਹੈ ਕਰੀਬ। ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ
ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ, ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ? ਨਹੀਂ ਵੀਰ ਜੀ, ਇਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ, ਕੋਈ ਇਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਜਿੱਦਾਂ ਵਾਰਦਾਤ ਹੋਈ ਹੈ ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ। ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ? ਇਹ ਜੀ, ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ। ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ।
ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ, ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਜੀ, ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ? ਮੇਰਾ ਨਾਮ ਜੀ ਸੁਖਵਿੰਦਰ ਸਿੰਘ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ
ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਆ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ, ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਆ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਆ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ, ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਉਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ CCTV ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ
ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ? ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ? ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ, ਇੱਕ ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਸਰ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ,
ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ 'ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ 'ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਜੀ 12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ,
ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ। ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਔਰ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ
ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ, ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਵਿੱਚ ਹੀ 12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ। ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ, ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ, ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਜੀ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ, ਤੇ ਬਹੁਤ ਨਿੰਦਕਯੋਗ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ, ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ। ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ DC ਸਾਹਿਬ ਨੂੰ, SSP ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ?
ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ CCTV ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ
ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਤਾਂ ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ ਹਾਂਜੀ, ਕੱਲ੍ਹ ਹੀ ਜਿੱਦਾਂ ਵਾਰਦਾਤ ਹੋਈ ਹੈ ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ, ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਜੀ, ਕਿਹਾ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ, ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ, ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ? ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ
ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ, ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਬਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਬਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਜੀ, ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ
ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ, ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ, ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਉਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਇਹਦਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਤੇ ਨਾਲ
16 ਕੁ ਜਾਣੇ ਅਣਪਛਾਤੇ ਸੀ, ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12 12:30 ਵਜੇ ਦੀ ਗੱਲ ਹੈ। ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ, ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ, ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੋਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ। ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ, ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ, ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ
ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਨੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਜੀ 12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੁੱਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਜੀ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ?
ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ, ਕੁਝ ਵੀ ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਹੈ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ
ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ? ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ।
ਤੇ ਇਹ ਜਿਹੜੇ ਡਾਕਟਰ ਸਾਹਿਬ ਆ ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਜੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ? ਵੀਰ ਜੀ ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ
ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ ਕੱਲ ਹੀ ਜਿੱਦਾਂ ਵਾਰਦਾਤ ਹੋਈ ਹੈ ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ ਤੇ ਆ ਗਈ ਸੀ ਤੇ ਬਾਅਦ ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ? ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਰ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ
ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਬਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਬਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਇਹਦਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ। ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਤੇ ਜਿਹੜਾ ਕੱਲ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਵਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨੁਸਾਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ?
ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ ਹੈ। ਕਿੱਥੇ ਦਾਖਲ ਨੇ ਜੀ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ, ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਰ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ 'ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ 'ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਦਲਜੀਤ ਸਿੰਘ। ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ, ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਵਿੱਚ ਹੀ 12-12:30 ਵਜੇ ਦੀ ਗੱਲ ਹੈ ਕਰੀਬ। ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ।
ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ, ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ, ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ, ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ, ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ, ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ, ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ? ਇਹ ਜੀ, ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਜੀ ਆਪਣਾ? ਰਣਜੀਤ ਸਿੰਘ ਚੀਮਾ, ਇੱਕ ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ।
ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ, ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਇਹਦਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੀ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਨਹੀਂ ਕਿਹਾ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ
ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਆ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ, ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਆ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਆ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ, ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਰ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਉਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ
ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਜੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ। ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ, ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਜੀ, ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ, ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਤੇ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਵਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ? ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ,
ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਹੈ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੁੱਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ,
ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ। ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਔਰ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਸਰ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ
ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ 'ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ 'ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ, ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਵਿੱਚ ਹੀ 12-12:30 ਵਜੇ ਦੀ ਗੱਲ ਹੈ ਕਰੀਬ। ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਹੀ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ। ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹਦਾ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਤਾਂ ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਜਿੱਦਾਂ ਵਾਰਦਾਤ ਹੋਈ ਹੈ ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ। ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਜੀ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ। ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, SSP ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ?
ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅੰਮ੍ਰਿਤਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ CCTV ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਜੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ? ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ
ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੀ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਹੈ, ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ ਹਾਂਜੀ, ਕੱਲ੍ਹ ਹੀ ਜਿੱਦਾਂ ਵਾਰਦਾਤ ਹੋਈ ਹੈ ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ, ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਜੀ, ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ, ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ, ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ? ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ, ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼
ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਬਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਬਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੁੱਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਜੀ, ਕਿਹਾ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ।
ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ, ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਉਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ 'ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ 'ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ
12 12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਸਰ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ।
ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਨੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਜੀ 12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੁੱਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ
ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ
ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ, ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12 12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ। ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ, ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ? ਇਹ ਜੀ, ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ, ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਸ ਦਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ,
ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ ਹੋ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਜੀ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਜੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ,
ਜੀ ਕਿਆ ਤਾਂ ਹੋਇਆ ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ, ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ
ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬਹਿੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ 'ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ 'ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ, ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ। ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ। ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ, ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ, ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਤੇ ਜਿਹੜਾ ਕੱਲ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ, ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਵਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ, ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ। ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ DC ਸਾਹਿਬ ਨੂੰ, SSP ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ?
ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ CCTV ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਬਹਿੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜ੍ਹਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ
ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ ਤਾਂ ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੁੱਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਕਿ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼
ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਬਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਵਿੱਚ ਹੀ 12:30 ਵਜੇ ਦੀ ਗੱਲ ਹੈ ਕਰੀਬ। ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ। ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹਦਾ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਜੀ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ। ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ।
ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਆ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਆ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਅੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਹੈ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਜੀ
12 12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਜੀ, ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਆ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਆ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਆ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ।
ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਹੈ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ, ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ
ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਔਰ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਆ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ, ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ, ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਸਰ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ
ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਜੀ ਆਪਣਾ? ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ, ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12 12:30 ਵਜੇ ਦੀ ਗੱਲ ਹੈ। ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ। ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ, ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ, ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਕਿ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ, ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ। ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ,
ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਜੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਇਹਦਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਜੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੀ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ,
ਵੀ ਕਿਆ ਤਾਂ ਹੋਇਆ ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ। ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਜੀ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ, ਕੁਝ ਵੀ ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਤੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ
ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਜੀ 12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਜੀ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ?
ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਤੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ CCTV ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਜੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ
ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਤਾਂ ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ, ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼
ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਨੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਬਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ।
ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਨੂੰ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ 'ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ 'ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਦਲਜੀਤ ਸਿੰਘ। ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਜੀ
12 12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ, ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੁੱਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ।
ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ, ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਹੈ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਜਿੱਦਾਂ ਵਾਰਦਾਤ ਹੋਈ ਹੈ ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ
ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਆ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ, ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਆ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਆ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ, ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਉਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ
ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਮੇਰੇ 'ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ 'ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ, ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12:30 ਵਜੇ ਦੀ ਗੱਲ ਹੈ। ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ। ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ, ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ, ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ, ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ। ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ, ਇੱਕ ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ,
ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ ਹੋ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੁੱਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ,
ਜੀ ਕਿਆ ਤਾਂ ਹੋਇਆ ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ। ਨਹੀਂ ਅਜੇ ਦੱਸ ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਆ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ
ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ 'ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ 'ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ, ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ। ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ। ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ, ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੋਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ, ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ, ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ DC ਸਾਹਿਬ ਨੂੰ, SSP ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ, ਇੱਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ?
ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ CCTV ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਹਾਂਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਜੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ
ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ ਹੈ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ, ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅੰਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ? ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼
ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਬਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੁੱਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵੀ ਜੀ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ।
ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ, ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ, ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਆ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਆ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਹੈ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ?
ਇਹ ਵਿੱਚ ਹੀ 12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਜੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਰ? ਇਹ ਵੇਖੋ ਜੀ ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ
ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਹੈ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ, ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਇਹਦਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੁੱਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਤੇ ਜਿਹੜਾ ਕੱਲ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ
ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਔਰ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ, ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ, ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ
ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਹੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਜੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਤੇ ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ, ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12 12:30 ਵਜੇ ਦੀ ਗੱਲ ਹੈ। ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ। ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ। ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਤੇ ਜਿਹੜਾ ਕੱਲ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ, ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ, ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ। ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ।
ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹਦੇ ਵਿੱਚ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ? ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੁੱਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ
ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਜੇ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਔਰ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ, ਕੁਝ ਵੀ ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਜੇ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਸ ਦਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ
ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ 'ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ 'ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਜੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਇਹ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ। ਕੱਲ੍ਹ ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ DC ਸਾਹਿਬ ਨੂੰ, SSP ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ।
ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਰ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ CCTV ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਜੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ
ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ, ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਆ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ, ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਹੈ, ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ, ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ, ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ, ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ, ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਤੇ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ, ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ? ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ, ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ, ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਸਰ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ, ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ
ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਨੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ, ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਬਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਬਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਇਹਦਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ, ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੁੱਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਵਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ
ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਸਰ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਜੀ ਆਪਣਾ? ਦਲਜੀਤ ਸਿੰਘ। ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ
16 ਕੁ ਜਾਣੇ ਅਣਪਛਾਤੇ ਸੀ, ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12 12:30 ਵਜੇ ਦੀ ਗੱਲ ਹੈ ਕਰੀਬ। ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ। ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ, ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹਦਾ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਤਾਂ ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਜਿੱਦਾਂ ਵਾਰਦਾਤ ਹੋਈ ਹੈ ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ, ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ, ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ, ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ। ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ CCTV ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ SSP ਸਾਹਿਬ, DSP ਸਾਹਿਬ ਤੇ SHO ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ
ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਇਹ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12:30 ਵਜੇ ਦੀ ਗੱਲ ਹੈ ਕਰੀਬ। ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹਦਾ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੁੱਲ੍ਹਿਆ ਹੈ। ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਜੀ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ?
ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਔਰ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ, ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਅੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਉਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ
ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬਹਿੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ, ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ। ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ। ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ। ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਜੀ, ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, CCTV ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ।
ਤੇ ਇਹ ਜਿਹੜੇ ਡਾਕਟਰ ਸਾਹਿਬ ਆ ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਤੇ ਵੱਸਦੇ ਪੰਜਾਬ ਦੇ ਵਿੱਚ ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਵਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਹੀ ਤੇ ਇਹਦਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ ਆਫ ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਆ ਗਏ ਸੀ ਥੋੜ੍ਹਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ
ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਔਰ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਆ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਦੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਵਿਦਿਆ ਆਪਣਾ? ਰਣਜੀਤ ਸਿੰਘ ਚੀਮਾ, ਇੱਕ ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਸਰ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ। ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ
ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਬਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਬਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬਹਿੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ 'ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ 'ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਆਪਣਾ? ਦਲਜੀਤ ਸਿੰਘ, ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਇਹਦਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ, ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਹੈਗੇ ਸੀ, ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਪਤਾ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ? ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨੁਸਾਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ। ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ?
ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ ਹੈ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ, ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਵਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਹੈ ਆਪਣਾ? ਦਲਜੀਤ ਸਿੰਘ। ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਇਹਦਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ, ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਜੀ 12:30 ਵਜੇ ਦੀ ਗੱਲ ਹੈ। ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ, ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ।
ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ, ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਹੈਗੇ ਸੀ ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ, ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ, ਕੋਈ ਇਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ, ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ, ਤੇ ਹਸਪੀਟਲ ਖੁੱਲ੍ਹਿਆ ਹੈ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਜਿੱਦਾਂ ਵਾਰਦਾਤ ਹੋਈ ਹੈ ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ, ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ, ਵੀ ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ? ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਜੀ ਆਪਣਾ? ਮੇਰਾ ਨਾਮ ਜੀ ਸੁਖਵਿੰਦਰ ਸਿੰਘ, ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ, ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅੰਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ? ਇਹ ਜੀ, ਇਹ ਤਾਂ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ 'ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ? ਹਾਂਜੀ, ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ। ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਵੀ ਤੁਸੀਂ ਕੁਝ ਨਾ ਕੁਝ ਕਰੋ। ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਜਿਹੜੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਉਹ ਸਾਰਾ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਬਲਟੋਏ ਕਹਿਣ ਤੇ ਹਸਪਤਾਲ ਕਰਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਤੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ।
ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ, ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30-1 ਵਜੇ ਦੇ ਕਰੀਬ ਆਪਣੀ OPD ਵਿੱਚ ਬੈਠਾ ਸੀ, ਉਹ ਵੇਲੇ ਲਗਭਗ 13-14 ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ-ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ son of ਬਗੀਚਾ ਸਿੰਘ ਬੈੜਵਾਲ ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ ਉਹ ਛੇਤੀ ਤੋਂ ਛੇਤੀ ਕੀਤੀ ਜਾਵੇ। ਕੀ ਨਾਮ ਵੀ ਦਲਜੀਤ ਸਿੰਘ ਕਿਹੜਾ ਪਿੰਡ ਹੈ? ਪਿੰਡ ਵਿੱਚ ਲੁਧਿਆਣਾ। ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ? ਜੀ ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ son of ਬਗੀਚਾ ਸਿੰਘ ਤੇ ਨਾਲ 16 ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ। ਅੱਛਾ, ਤੇ ਕੀ ਕਿੰਨੇ ਕੁ ਵਜੇ ਦੀ ਗੱਲ ਆ? ਇਹ ਵਿੱਚ ਹੀ 12-12:30 ਵਜੇ ਦੀ ਗੱਲ ਹੈ ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ ਤੇ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ ਉਹਨਾਂ ਨੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਦਾ ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜੋ ਅਸੀਂ ਇੱਥੇ ਆ ਗਏ ਸੀ ਥੋੜਾ ਰੌਲਾ ਪਾਇਆ ਤਾਂ ਉਹ ਫਿਰ ਭੱਜ ਗਏ ਬਾਅਦ 'ਚ। ਕੋਈ ਪਤਾ ਲੱਗਾ ਵੀ ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ? ਨਹੀਂ ਵੀਰ ਜੀ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀਗੀ। ਕੋਈ ਬਸ ਫੋਨ ਤੇ ਥੋੜੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ। ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ? ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ। ਦੂਰੋਂ ਆ ਕੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੁੱਲ੍ਹਿਆ ਤੇ ਮੈਂ ਤਾਂ ਲੁਧਿਆਣੇ ਆਪਣੀ ਇੱਕ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਇੱਥੇ ਕੋਈ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ। ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ? ਹਾਂਜੀ, ਕੱਲ੍ਹ ਹੀ ਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ ਮੌਕੇ 'ਤੇ ਆ ਗਈ ਸੀ ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ? ਹਾਂ ਜੀ, ਕਿਆ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ। ਅਜੇ ਪਰਚਾ ਦਰਜ ਨਹੀਂ ਹੋਇਆ? ਨਹੀਂ ਅਜੇ ਦਰਜ। ਕੀ ਮੰਗ ਕਰਦੇ ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਵਿਦਿਆ? ਮੇਰਾ ਨਾਮ ਜੀ ਸੁਖਵਿੰਦਰ ਸਿੰਘ। ਕਿਹੜਾ ਪਿੰਡ ਹੈ? ਮੇਰਾ ਪਿੰਡ ਮਹਿਮੂਦਪੁਰਾ ਜੀ। ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਬਲਟੋਆ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ? ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ
ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ। ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਮਾਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਆ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ, ਕੁਝ ਚੰਗਾ ਤਾਂ ਨਹੀਂ ਲੱਗ ਰਿਹਾ ਕੁਝ ਵੀ। ਸਾਰੇ ਆਪਾਂ ਤੁਸੀਂ ਵੇਖਦੇ ਦੇ ਵਿੱਚ ਕਿੰਨੇ ਰੋਜ਼ ਦੇ ਕਤਲ ਹੋ ਰਹੇ ਨੇ, ਕਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਮੈਨੂੰ ਨਹੀਂ ਯਾਦ ਆ ਕਿ ਭਗਵੰਤ ਮਾਨ ਤੋਂ ਕੁਝ ਕੰਟਰੋਲ ਹੋਇਆ ਇਹਨਾਂ ਚੀਜ਼ਾਂ ਤੇ। ਬਾਕੀ ਤੁਸੀਂ ਆਪ ਸਿਆਣੇ ਦੇ ਘਰਾਂ ਦੇ ਵਿੱਚ ਵੇਖਿਆ ਸੀ, ਸ਼ਹਿਰਾਂ ਦੇ ਵਿੱਚ ਵੇਖਿਆ ਸੀ। ਆ ਪਹਿਲੀ ਘਟਨਾ ਜਿਹੜੀ ਹੈ ਡਾਕਟਰ ਤੇ ਹਸਪਤਾਲ ਵਿੱਚ ਵੀ ਡਾਕਟਰ ਵੀ ਸੇਫ ਨਹੀਂ ਗਏ। ਤੇ ਡਾਕਟਰ ਸਾਹਿਬ ਕਾਫੀ ਜ਼ਿਆਦਾ ਸੱਟ ਲੱਗੀ। ਹਾਂਜੀ ਡਾਕਟਰ ਸਾਹਿਬ ਨੂੰ ਕਾਫੀ ਸੱਟ ਲੱਗੀ, ਕਿੱਥੇ ਦਾਖਲ ਨੇ? ਪੱਟੀ ਦਾਖਲ ਜੀ, ਉਹ ਸੀਰੀਅਸ ਨੇ। ਕੀ ਮੰਗ ਕਰਦੇ ਜੀ? ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ, ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਕੁਝ ਨਾ ਕੁਝ ਕਰੋ, ਜੋ ਇਹੋ ਜਿਹੇ ਗਲਤ ਅਨਸਰ ਨੇ ਉਹਨਾਂ ਨੂੰ ਫੜਿਆ ਜਾਵੇ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ। ਕੀ ਨਾਮ ਹੈ ਜੀ ਆਪਣਾ? ਰਣਜੀਤ ਸਿੰਘ ਚੀਮਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ। ਸਾਡੇ ਗੁਰੂ ਰਾਮਦਾਸ ਹਸਪਤਾਲ ਦੇ ਉੱਪਰ ਹਮਲਾ ਕੀਤਾ ਗਿਆ, ਡਾਕਟਰ ਇੰਜਰਡ ਕੀਤਾ ਗਿਆ, ਕੀ ਮਸਲਾ ਹੈ ਸਰ? ਇਹ ਵੇਖੋ ਜੀ, ਡਾਕਟਰ ਸਾਹਿਬ ਤੇ ਇੱਕ ਅਮਰਧਾਰੀ ਡਾਕਟਰ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ। ਤੇ ਇੱਥੇ ਕੋਈ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਇੱਥੇ ਉਲਟੋਏ ਕਹਿਣ ਤੇ ਹਸਪਤਾਲ ਖੜਾਇਆ ਸੀ, ਤੇ ਉਹ ਪਿਛਲੇ ਸਮੇਂ ਤੋਂ ਲਗਭਗ ਸਾਲ ਹੋ ਚੱਲਿਆ ਆਪਣੀਆਂ ਸੇਵਾਵਾਂ ਦੇ ਰਹੇ। ਤੇ ਕੱਲ ਜਿਹੜੀ ਘਟਨਾ ਵਾਪਰੀ ਆ ਇੱਥੇ, ਜਿਹੜੀ ਸ਼ਰੇਆਮ ਗੁੰਡਾ ਹੋਈ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਜੀ। ਇੱਥੇ ਫਿਰ ਜਾਨ ਮਾਲ ਦੇ ਕੋਈ ਰਾਖੀ ਨਹੀਂ ਹੈਗੀ ਕਿਸੇ ਦੀ। ਤੇ ਇਹ ਜਿਹੜੇ ਡਾਕਟਰ ਸਾਹਿਬ ਆ, ਇਹ ਲੋਕਾਂ ਦੇ ਨਾਲੋਂ ਅੱਧੇ ਰੇਟ ਤੇ ਇੱਥੇ ਦਵਾਈਆਂ ਵੀ ਦੇ ਰਹੇ ਆ, ਤੇ ਕੁਆਲੀਫਾਈਡ ਡਾਕਟਰ ਨੇ ਜਿਹੜੇ ਚੰਡੀਗੜ੍ਹ ਵੀ ਅੱਗੇ ਆ ਆਪਣੀਆਂ ਸਹੂਲਤਾਂ ਦਿੰਦੇ ਰਹੇ। ਕਿੱਦਾਂ ਦੇਖਦੇ ਜੋ ਕਿ ਜਿੱਦਾਂ ਸ਼ਰੇਆਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਣ ਦੇ ਵੀ ਤੇਜ਼ਧਾਰ ਹਥਿਆਰ ਲੈ ਕੇ ਅੰਦਰ ਆਉਂਦੇ ਆ, ਡਾਕਟਰ ਤੇ ਹਮਲਾ ਕੀਤਾ ਜਾਂਦਾ, ਡਾਕਟਰ ਜ਼ਖਮੀ ਹੋ ਜਾਂਦਾ ਹੈ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ? ਕਾਨੂੰਨ ਵਿਵਸਥਾ ਤੇ ਵੇਖੋ ਜੀ, ਹੁਣ ਸਾਰੇ ਪੰਜਾਬ ਦੇ ਵਿੱਚ ਹੀ ਵਿਗੜੀ ਪਈ, ਤੇ ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੂੰ ਸਾਡੇ ਸਤਿਕਾਰਯੋਗ ਨੇ ਬੇਨਤੀ ਕਰਦੇ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਨੱਥ ਪਾਈ ਜਾਵੇ, ਤੇ ਜਿਹੜੇ ਲੋਕਾਂ ਨੂੰ ਆਪਣੀਆਂ ਸਿਹਤ ਸੇਵਾਵਾਂ ਦੇ ਰਹੇ ਆ, ਜਾਂ ਕੋਈ ਵੀ ਜਿਹੜੇ ਲੋਕ ਆ ਇੱਥੇ ਵੱਸਦੇ ਪੰਜਾਬ ਦੇ ਵਿੱਚ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸਾਡੇ ਸਤਿਕਾਰਯੋਗ ਨੇ ਅਫਸਰ ਸਾਹਿਬਾਨ। ਖਬਰ ਵਲਟੋਆ ਤੋਂ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਨਕਾਬਪੋਸ਼ ਹਮਲਾਵਰਾਂ ਨੇ ਦਿਨ ਦਿਹਾੜੇ ਇੱਕ ਹਸਪਤਾਲ ਦੇ ਉੱਤੇ ਹਮਲਾ ਕਰਕੇ ਡਾਕਟਰ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ। ਦਰਅਸਲ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਆ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕਲ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ਰੀਆ ਇਲਾਜ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਡਾਕਟਰ ਗੁਰਮੀਤ ਸਿੰਘ ਦੇ ਭਰਾ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਦੇ ਵਿੱਚ ਆਏ ਹੋਏ ਸਨ ਅਤੇ ਆਪਣੇ ਭਰਾ ਦੇ ਨਾਲ ਕੈਬਿਨ ਦੇ ਵਿੱਚ ਹੀ ਬੈਠੇ ਹੋਏ ਸਨ, ਜਿੱਥੇ ਕਿ 16 ਤੋਂ 17 ਨਕਾਬਪੋਸ਼ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਦਾਖਲ ਹੁੰਦੇ ਨੇ ਅਤੇ ਉਸ ਦੇ ਭਰਾ ਦੇ ਉੱਤੇ ਹਮਲਾ ਕਰ ਦਿੰਦੇ ਅਤੇ ਉਸ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੰਦੇ ਨੇ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਵੀ ਤੋੜ ਦਿੱਤੇ ਅਤੇ ਰੱਖੇ ਹੋਏ ਸਮਾਨ ਨੂੰ ਜਿਹੜਾ ਕਿ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਦਲਜੀਤ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਜਿਹੜੀ ਉਹ ਹਸਪਤਾਲ ਦੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਜਿਸ ਨੂੰ ਦੇਖਦੇ ਹੋਏ ਬਲਟੋਆ ਥਾਣਾ ਦੀ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਪਰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੂੰ ਹਲੇ ਤੱਕ ਹਮਲਾਵਰਾਂ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਕੀਤਾ। ਪੱਤਰਕਾਰ ਵੱਲੋਂ ਜਦੋਂ ਇਸ 24 ਘੰਟੇ ਬੀਤੇ ਜਾਣ ਤੋਂ ਬਾਅਦ ਜਦੋਂ ਇਸ ਬਾਰੇ ਥਾਣਾ ਵਲਟੋਆ ਦੇ ਇੰਚਾਰਜ ਨੂੰ ਪੁੱਛਿਆ ਗਿਆ ਤਾਂ ਮੁਖੀ ਚਰਨਜੀਤ ਸਿੰਘ ਨੇ ਆਪਣੀ ਨਾਕਾਮੀ ਨੂੰ ਛੁਪਾਉਂਦੇ ਹੋਏ ਕਿਹਾ ਹੈ ਕਿ ਮੀਡੀਆ ਨੂੰ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਜ਼ਿਆਦਾ ਉਜਾਗਰ ਕਰਨ ਦੀ ਆਦਤ ਹੈ। ਮੈਂ ਮੀਡੀਆ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਜੀ ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਏ ਵਿਖੇ ਆ। ਕੱਲ 3 ਤਰੀਕ ਨੂੰ ਜਦੋਂ ਮੈਂ 12:30 1 ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਹ